आज बहुत ही पवित्र दिन है। मैं नहीं चल रहा, सतगुरु नानक प्रगटिया मिट्टी धुंद जग चानण हुआ। अज श्री गुरु नानक देव जी का गुरपुरब है। मैं पूरे पंजाबियों नूं इस शुभ दिहाड़े की बहुत बहुत बधाई देना। बहुत ही महत्वपूर्ण दिन है ते अज एक बधाई होर देनी है कि असी श्री चमकौर साहब विखे सिख इतिहास नूं दर्शाउंदा होया एक बहुत वड्डा म्यूजियम सिख संगतां नूं गुरु नानक नाम लेवा संगतां नूं पंजाबियां नूं समर्पित कीता है। इहदे विच 14 गैलरियां है जिहदे विच पूरे सिख इतिहास नूं फिल्माया गया है। एक बहुत खूबसूरत अजूबा बनिया है जिहदा कि माननीय गवर्नर पंजाब ने अज उद्घाटन किया है। ये 2006 दे विच कैप्टन अमरिंदर सिंह जी की सरकार ने शुरू किया सी। उस तो बाद श्रोमणी अकाली दल की सरकार आ गई, 10 साल उन्होंने इस नूं बंद तो बंद रखिया। लेकिन हुण जदों फिर कांग्रेस सरकार आई तां जदों मैनूं टूरिज्म ते कल्चर डिपार्टमेंट मिलिया, गुरु नानक साहब का जन्मदिन 550 साल मनाया गया जिसकी पूरे देश विदेश दे शलाघा हुई। उस तो बाद इस नूं मैं फिर दिन रात लगा के आप इस नूं बनवाया है। एक बहुत ही खूबसूरत चीज बनी है, कोई टिकट नहीं है। मैं समूह गुरु नानक नाम लेवा पंजाबियों नूं बेनती करना कि इहनूं देख के जाओ ताकि साडे बच्चियां नूं आउण वाली जनरेशनां नूं सिख कौम बारे, सिख कौम दे गुरुआं बारे, सिख कौम दीआं शहादतां बारे ते खालसा राज किस तरह स्थापित होया, किस तरह बंदा सिंह बहादुर जी ने इट दी इट नाल इट बजाई, वह सारा कुछ इस म्यूजियम दे विच अच्छी तरह फिल्माया गया है। तुसीं सारे जणिआं नूं मैं आमंत्रित करदा कि चमकौर साहब आके इस नूं देख के जाण। सिख इतिहास दे विच इक बहुत वड्डी अजूबा जिहड़ा बण के अज सिख संगतां नूं असीं समर्पित कीता है। इस तों अगे अज माननीय प्रधानमंत्री श्री नरेंद्र मोदी जी ने ऐलान किया है कि जिहड़े 3 काले कानून श्रोमणी अकाली दल ते बीजेपी की सरकार ने दिल्ली दे विच लैके आंदे सी अज उन्होंने वापस लेण का ऐलान किया है। यह भी कहा कि आने वाली पार्लीमेंट दे विच ओ इन्हां कानूनां नूं वापस लेणगे। अज सिर्फ ऐलान होया, वो कहंदे भी सब कुछ लुटा के होश में आए तो क्या किया। बहुत बड़ियां कीमतां किसानां नूं खेत मजदूरां नूं इन्हां बिना दे मुआवजे विच तारनियां पईआं। इह जदों ऑर्डिनेंस ही बने सी समझ आ जाणी चाहीदी सी कि देश दे लोक इन्हां नूं स्वीकार नहीं कर रहे, ये नुकसानदेह है। लेकिन एक जिद करके इन्हां नूं अगे लटकाया गया। सुप्रीम कोर्ट ने इन्हां नूं रोक लगाती, फिर भी इन्हां नूं लमकाया गया। आखरी अखीर तक पूरा किसानां दा, मजदूरां दा, लोकां दा कहते भी अंत देख के जिस तरह मच्छी पत्थर चट के मुड़ती है उस तरह मोड़ा पाया गया। जब हम चोणा आ गई, यूपी दे विच हार निश्चित हो गई, किसानां दीआं शहीदियां हो गई ते किसान टस मस्ते नहीं होए, मजदूर मारे गए,
ਲੋਕਾਂ ਦੇ ਵਿੱਚ ਤਰਾ ਤਰਾ ਹੋ ਗਈ, ਟੋਲ ਪਲਾਜੇ ਬੰਦ ਹੋ ਗਏ, ਪੰਜਾਬ ਸਰਕਾਰ ਬਿਲਕੁਲ ਨਾਲ ਕਿਸਾਨਾਂ ਦੇ ਖੜ ਗਈ। ਜਦੋਂ ਕੋਈ ਚਾਰਾ ਨਾ ਚੱਲਿਆ ਤਾਂ ਹੁਣ ਇਹਨਾਂ ਨੂੰ ਵਾਪਸ ਲੈਣੇ ਪੈ ਰਹੇ ਹੈ। ਅੱਜ ਵੀ ਐਲਾਨ ਹੋਇਆ ਪਾਰਲੀਮੈਂਟ ਦੇ, ਜਦ ਤੱਕ ਵਾਪਸ ਨਹੀਂ ਹੁੰਦੇ ਉਦੋਂ ਤੱਕ ਅਸੀਂ ਦੇਖਾਂਗੇ ਆਖਰੀ ਦਮ ਤੱਕ, ਜਦ ਤੱਕ ਇਹ ਵਾਪਸ ਹੋ ਕੇ ਰੱਦ ਨਹੀਂ ਹੋ ਜਾਂਦੇ, ਕਾਨੂੰਨ ਨਹੀਂ ਰੱਦ ਹੋ ਜਾਂਦਾ ਉਹਦੇ ਵਿੱਚ ਪਾਰਲੀਮੈਂਟ ਦੇ ਵਿੱਚ, ਉਦੋਂ ਤੱਕ ਅਸੀਂ ਹੁਣ ਵਿਸ਼ਵਾਸ ਕਰਨ ਵਾਲੇ ਨਹੀਂ ਹੈ ਅਤੇ ਉਦੋਂ ਤੱਕ ਦੇਖਾਂਗੇ। ਨਾਲ ਨਾਲ MSP ਹੈ ਜਿਹੜੀ, ਉਹਦੀ ਵੀ ਸਾਨੂੰ ਗਰੰਟੀ ਚਾਹੀਦੀ ਹੈ। ਹੁਣ ਜਿਸ ਤਰੀਕੇ ਦੇ ਨਾਲ ਸਾਨੂੰ ਪ੍ਰੋਕਿਓਰਮੈਂਟ ਦੇ ਵਿੱਚ ਔਰ ਜਿਸ ਤਰ੍ਹਾਂ ਦੇ ਨਾਲ ਸਾਨੂੰ ਸ਼ੈਲਰਾਂ ਨੂੰ ਤੰਗ ਕੀਤਾ ਜਾਂਦਾ ਹੈ, ਵਿਸ਼ਵਾਸ ਟੁੱਟ ਗਿਆ। ਇਹਨੂੰ ਜੋੜਨ ਵਾਸਤੇ MSP ਹੈ ਜਿਹੜੀ, ਇਹਨੂੰ ਸਟੈਚੂਟਰੀ ਪ੍ਰੋਵੀਜ਼ਨਸ ਦੇ ਵਿੱਚ ਲੈ ਕੇ ਬਾਈ ਲਾਅ ਸਾਨੂੰ MSP ਮਿਲਣੀ ਚਾਹੀਦੀ ਹੈ। ਇਹ ਵੀ ਨਾਲ ਹੋਣਾ ਚਾਹੀਦਾ ਜਦੋਂ ਇਹ ਕਾਨੂੰਨ ਰੱਦ ਕਰਨ ਦਾ ਕਾਨੂੰਨ ਆਉਣਾ। ਇਹਦੀ ਜਿਹੜੀ ਸ਼ੁਰੂਆਤ ਹੈ, ਜਦੋਂ ਪ੍ਰਧਾਨ ਮੰਤਰੀ ਜੀ ਨੇ 30 ਮਈ 2019 ਨੂੰ ਸਹੁੰ ਚੱਕੀ, ਉਸੇ ਦਿਨੇ ਨੀਤੀ ਆਯੋਗ ਦਾ ਏਜੰਡਾ ਜਾਰੀ ਕਰਤਾ। 15 ਦਿਨਾਂ ਬਾਅਦ ਉਹਦੀ ਮੀਟਿੰਗ ਹੋਈ 15-6-19 ਨੂੰ। ਉਹਦੇ ਵਿੱਚ ਰੀਸਟਰਕਚਰਿੰਗ ਆਫ ਐਗਰੀਕਲਚਰ ਸੈਕਟਰ ਦਾ ਏਜੰਡਾ ਜਾਰੀ ਹੋ ਕੇ 15-6-19 ਨੂੰ ਇਹਦੀ ਨੀਂਹ ਰੱਖਤੀ ਉਹਨਾਂ ਨੇ। ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਨਾਲ ਦੇਸ਼ ਨੂੰ ਪਾੜਨ ਵਾਸਤੇ ਔਰ ਦੇਸ਼ ਦੀ ਕਿਸਾਨੀ ਨੂੰ ਡਾਊਨ ਕਰਨ ਵਾਸਤੇ। ਪੰਜਾਬ ਖੇਤੀ ਪ੍ਰਧਾਨ ਸੂਬਾ ਹੈ, ਜੇ ਸਾਤੋਂ ਖੇਤੀ ਹੀ ਖੋ ਲਈਏ ਗਈ ਤਾਂ ਉਹਨਾਂ ਨੂੰ ਪਤਾ ਕਿ ਇਹਨਾਂ ਤੋਂ ਖੇਤੀ ਇਹਨਾਂ ਦੀ ਕਮਜ਼ੋਰ ਕਰ ਦਿਓ, ਇਹ ਕਮਜ਼ੋਰ ਹੋ ਜਾਣਗੇ। ਸਾਡੀ ਖੇਤੀ ਨੂੰ ਕਮਜ਼ੋਰ ਕਰਕੇ ਪੰਜਾਬ ਨੂੰ ਕਮਜ਼ੋਰ ਕਰਨ ਦੀ ਇੱਕ ਸੋਚੀ ਸਮਝੀ ਔਰ ਵੱਡੀ ਸਾਜ਼ਿਸ਼ ਸੀ, ਜਿਹੜੀ ਤੋਂ ਕੇਂਦਰ ਸਰਕਾਰ ਨੂੰ ਪਿੱਛੇ ਹਟਣਾ ਪਿਆ। ਅਤੇ ਅੱਜ ਮੈਂ ਕਿਸਾਨੀ ਸੰਘਰਸ਼ ਨੂੰ, ਕਿਸਾਨਾਂ ਦੀਆਂ ਯੂਨੀਅਨਾਂ ਨੂੰ, ਖੇਤ ਮਜ਼ਦੂਰਾਂ ਦੀਆਂ ਯੂਨੀਅਨਾਂ ਨੂੰ, ਪੰਜਾਬ ਔਰ ਹਿੰਦੁਸਤਾਨ ਦੇ ਲੋਕਾਂ ਨੂੰ, ਡੈਮੋਕ੍ਰੈਟਿਕ ਸਿਸਟਮ ਨੂੰ ਸ਼ਾਬਾਸ਼ੀ ਦੇਣਾ ਚਾਹੁੰਦਾ ਕਿ ਲੋਕਤੰਤਰ ਦੇ ਵਿੱਚ, ਲੋਕਤੰਤਰ ਦੀ ਜਿੱਤ ਹੋਈ ਹੈ, ਲੋਕਾਂ ਦੀ ਜਿੱਤ ਹੋਈ ਹੈ, ਕਿਸਾਨੀ ਸੰਘਰਸ਼ ਦੀ ਜਿੱਤ ਹੋਈ ਹੈ, ਸੰਯੁਕਤ ਮੋਰਚੇ ਦੀ ਜਿੱਤ ਹੋਈ ਹੈ, ਖੇਤ ਮਜ਼ਦੂਰ ਦੀ ਜਿੱਤ ਹੋਈ ਹੈ, ਦੇਸ਼ ਦੇ ਹਰ ਨਾਗਰਿਕ ਦੀ ਜਿੱਤ ਹੋਈ ਹੈ। ਅਤੇ ਸੱਚਾਈ ਨਿੱਤਰ ਉੱਪਰ ਆਈ ਹੈ। ਜਿਹੜੇ ਲੋਕ ਡਿਸਟਰਬ ਕਰਨਾ ਚਾਹੁੰਦੇ ਸੀ, ਪਾੜੇ ਪਾਉਣਾ ਚਾਹੁੰਦੇ ਸੀ, ਵੋਟਾਂ ਦੀ ਰਾਜਨੀਤੀ ਕਰਦੇ, ਉਹਨਾਂ ਨੂੰ ਪਿੱਛੇ ਹਟਣਾ ਪਿਆ। ਲੇਕਿਨ ਦੇਰ ਆਏ ਦੋਸਤ ਆਏ, ਇਹ ਜਿਹੜਾ ਕੁਛ, ਇਸ ਦੇ ਨਾਲ ਮੈਂ ਇਹ ਵੀ ਕਹਿਣਾ ਚਾਹੁੰਦਾ ਕਿ ਆਪਣੇ ਆਪ ਨਹੀਂ ਹੋਇਆ, ਸ਼੍ਰੋਮਣੀ ਅਕਾਲੀ ਦਲ ਨੇ ਮੋਢਾ ਦਿੱਤਾ। ਉਹਨਾਂ ਨੂੰ ਇਹ ਵਿਸ਼ਵਾਸ ਦਵਾਤਾ ਕਿ ਜੀ ਕਿਸਾਨੀ ਸਾਡੇ ਨਾਲ ਹੈ ਤੇ ਅਸੀਂ ਤੁਹਾਡੇ ਨਾਲ ਹੈ, ਸਾਡੀ ਮਿਨਿਸਟਰੀ ਹਰੀ ਰਹੇ। ਕਦੇ ਇਹ ਕਾਨੂੰਨ ਨਹੀਂ ਆਣੇ ਸੀ ਜੇ ਪੰਜਾਬ ਔਰ ਦੇਸ਼ ਦੀ ਕਿਸਾਨੀ ਦੇ ਨਾਮ ਤੇ ਸ਼੍ਰੋਮਣੀ ਅਕਾਲੀ ਦਲ ਉਹਨਾਂ ਨੂੰ ਮੋਢਾ ਨਾ ਦਿੰਦਾ। ਇਹ ਉਹਨਾਂ ਨੇ ਆਪਣਾ ਮੋਢਾ ਦਿੱਤਾ, ਅਗਲਿਆਂ ਨੇ ਬੰਦੂਕ ਧਰੀ। ਲੇਕਿਨ ਜਦੋਂ ਕਿਸਾਨਾਂ ਨੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦਾ ਘਰ ਰੋਕ ਲਿਆ ਚਾਰੇ ਪਾਸੇ ਤੇ, ਨਿਕਲਣਾ ਬੰਦ ਹੋ ਗਿਆ, ਇੱਕ ਕਿਸਾਨ ਦੀ ਉੱਥੇ ਸ਼ਹੀਦੀ ਹੋ ਗਈ, ਚਾਰਾ ਨਾ ਚੱਲਿਆ, ਪੰਜਾਬ 'ਚ ਵੜਨਾ ਬੰਦ ਕਰਤਾ ਇਹਨਾਂ ਦਾ। ਹਾਲਾਂਕਿ 3 ਪ੍ਰੈਸ ਕਾਨਫਰੰਸਾਂ ਬੀਬੀ ਜੀ ਨੇ ਕਰੀਆਂ, ਅਗਲੇ ਦਿਨ ਇੱਕ ਐਮਰਜੈਂਸੀ ਪ੍ਰੈਸ ਕਾਨਫਰੰਸ ਬੁਲਾ ਕੇ ਸੁਖਬੀਰ ਸਿੰਘ ਬਾਦਲ ਨੇ ਪੂਰੇ ਸੋਹਲੇ ਗਾਏ ਕਿ ਜੀ ਇਹ ਕਾਨੂੰਨ ਬਹੁਤ ਵਧੀਆ ਹੈ, ਇਹ ਰਹਿਣੇ ਚਾਹੀਦੇ ਹੈ, ਤੁਹਾਨੂੰ ਸਮਝ ਨਹੀਂ ਆ ਰਹੀ, ਤੁਸੀਂ ਕਿਸਾਨੋਂ ਸਮਝੋ। ਇੱਥੇ ਤੱਕ ਕਿ ਪ੍ਰਕਾਸ਼ ਸਿੰਘ ਬਾਦਲ ਬਜ਼ੁਰਗ ਹੋਣ ਦੇ ਬਾਵਜੂਦ ਵੀ ਉਹਨਾਂ ਤੋਂ ਵੀ ਇੱਕ ਪ੍ਰੈਸ ਕਾਨਫਰੰਸ ਕਰਾ ਕੇ ਉਹਨਾਂ ਤੋਂ ਵੀ ਬਿਆਨ ਦਵਾ ਦਿੱਤਾ ਗਿਆ ਕਿ ਜੀ ਇਹ ਕਾਨੂੰਨ ਚੰਗੇ। ਜਦ ਕਿਸਾਨਾਂ ਨੇ ਚਾਰੇ ਪਾਸੇ ਤੇ ਰੋਕ ਲਏ, ਇਹਨਾਂ ਨੇ ਵਾਪਸ ਲਏ ਆਪਣੇ ਆਪ ਨੂੰ, ਉੱਥੇ ਤੇ ਨਿਕਲ ਕੇ ਆਏ ਮਿਨਿਸਟਰੀ ਚੋਂ। ਲੇਕਿਨ ਅੱਜ ਵੀ ਮੈਨੂੰ ਇਹਨਾਂ ਦੇ ਸਮਝੌਤੇ ਦਿਖ ਰਹੇ, ਅੱਜ ਵੀ ਇਹੀ ਕਹਿੰਦੇ ਕਿ ਜਦ ਤੱਕ ਕਾਨੂੰਨ ਵਾਪਸ ਨਹੀਂ ਲੈਂਦੇ ਜਦ ਤੱਕ ਅਸੀਂ ਵੱਖਰੇ ਹਾਂ। ਇਹਦਾ ਮਤਲਬ ਹੈ ਸਾਜ਼ਿਸ਼ ਕਈ ਪਾਸੇ ਤੋਂ ਹੋਈ ਹੈ ਤੇ ਕਈ ਪਾਸੇ ਇਹਨਾਂ ਦੇ ਨਾਲ ਰਲ ਕੇ ਅੱਗੇ ਨੂੰ ਵੀ ਪੰਜਾਬ ਦਾ ਨੁਕਸਾਨ ਕਰ ਸਕਦੇ ਹੈ। ਇਸ ਲਈ ਮੈਂ ਆਮ ਆਦਮੀ ਵਾਲਿਆਂ ਨੂੰ ਬੇਨਤੀ ਕਰਨਾ ਚਾਹੁੰਦਾ
कि तुसी आज भी सोले गाते के जी एक कानून रद्द होए है इहदे च इन्ने बंदे मर गए है होया होया तुसी तां भाई आप इहना एक कानून नूं इहना जो जिहड़ा सब तो खतरनाक कानून है फार्मर्स प्रोड्यूस ट्रेड एंड कॉमर्स प्रमोशन एंड फैसिलिटेशन एक्ट 2020 ਉਹਦੀ ਨੋਟੀਫਿਕੇਸ਼ਨ ਉਹਨੂੰ ਲਾਗੂ ਦਿੱਲੀ ਦੇ ਵਿੱਚ ਕੀਤਾ ਗਿਆ ਕੇਜਰੀਵਾਲ ਜੀ ਵੱਲੋਂ ਮੈਂ ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਕੇਂਦਰ ਸਰਕਾਰ ਨੇ ਰੱਦ ਕਰਨ ਦਾ ਐਲਾਨ ਕਰਤਾ ਕਿਰਪਾ ਤੁਸੀਂ ਵੀ ਕਰੋ ਇਸ ਤੋਂ ਪਹਿਲਾਂ ਕਿ ਪਾਰਲੀਮੈਂਟ ਬੁਲਾ ਕੇ ਨਰਿੰਦਰ ਮੋਦੀ ਜੀ ਇਹਨਾਂ ਨੂੰ ਰੱਦ ਕਰਨ ਆਪਣੇ ਉੱਪਰੋਂ ਕਾਲਕ ਲਾ ਲਓ ਤੇ ਇਹ ਨੋਟੀਫਿਕੇਸ਼ਨ ਰੱਦ ਕਰਕੇ ਇਹਨਾਂ ਨੂੰ ਰੱਦ ਕਰ ਦਿਓ ਜਿਹੜਾ ਤੁਸੀਂ ਕੀਤਾ ਹੋਇਆ ਇਹ ਕਾਨੂੰਨ ਤਾਂ ਆਮ ਆਦਮੀ ਪਾਰਟੀ ਨੇ ਵੀ ਫੈਸਿਲੀਟੇਟ ਕੀਤੇ ਉਹਨਾਂ ਨੇ ਨੋਟੀਫਿਕੇਸ਼ਨ ਕਰਕੇ ਦਿੱਲੀ ਦੇ ਵਿੱਚ ਲਾਗੂ ਕੀਤੇ ਹੈ ਤੇ ਇੱਥੇ ਆ ਕੇ ਕਹਿੰਦੇ ਜੀ ਅਸੀਂ ਇਹਨਾਂ ਕਾਨੂੰਨਾਂ ਦੇ ਖਿਲਾਫ ਵੋਟਾਂ ਲੈਣੀਆਂ ਕਿਸਾਨਾਂ ਦੀਆਂ ਦਿੱਲੀ ਦੇ ਵਿੱਚ ਕਿਸਾਨਾਂ ਨੂੰ ਪਾਣੀ ਫ੍ਰੀ ਨਹੀਂ ਦਿੰਦੇ ਬਿਜਲੀ ਫ੍ਰੀ ਨਹੀਂ ਦਿੰਦੇ ਇੱਥੇ ਆ ਕੇ ਕਹਿੰਦੇ ਅਸੀਂ ਵੋਟਾਂ ਲੈਣੀਆਂ ਲੇਕਿਨ ਮੈਂ ਕਹਿੰਦਾ ਇਹਨਾਂ ਤੋਂ ਵੋਟਾਂ ਦੀ ਰਾਜਨੀਤੀ ਨਹੀਂ ਹੋਣੀ ਚਾਹੀਦੀ ਇਹ ਰਾਜਨੀਤਿਕ ਗੱਲ ਨਹੀਂ ਹੈ ਇਹ ਸਮਾਜ ਔਰ ਦੇਸ਼ ਦੀ ਏਕਤਾ ਅਖੰਡਤਾ ਕਿਸਾਨੀ ਜਿਹੜਾ ਕਿ ਸਾਡਾ ਅੰਦਾਤ ਹੈ ਉਸਨੂੰ ਭੁਖਾਰੀ ਬਣਾਉਣ ਦੀ ਜਿਹੜੀ ਸੋਚ ਹੈ ਉਸ ਦੇ ਖਿਲਾਫ ਇਹ ਸੰਘਰਸ਼ ਜਿਹੜਾ ਹੋਇਆ ਸੰਯੁਕਤ ਮੋਰਚਾ ਦਾ ਅੱਜ ਉਸ ਦੀ ਜਿੱਤ ਹੋਈ ਹੈ ਮੈਂ ਸੰਯੁਕਤ ਮੋਰਚਾ ਨੂੰ ਖੇਤ ਮਜ਼ਦੂਰਾਂ ਨੂੰ ਕਿਸਾਨਾਂ ਨੂੰ ਪੰਜਾਬ ਦੇ ਲੋਕਾਂ ਨੂੰ ਦੇਸ਼ ਦੇ ਲੋਕਾਂ ਨੂੰ ਡੈਮੋਕ੍ਰੈਟਿਕ ਸਿਸਟਮ ਨੂੰ ਵਧਾਈ ਦਿੰਦਾ ਜਿਹੜਾ ਕਿ ਇਹ ਕਾਨੂੰਨ ਵਾਪਸ ਲੈ ਗਏ ਹੈ ਵਾਪਸ ਅਜੇ ਹੋਣੇ ਹੈ ਜਦ ਤੱਕ ਇਹ ਵਾਪਸ ਨਹੀਂ ਹੁੰਦੇ ਸਾਨੂੰ ਪਹਿਰਾ ਦੇਣ ਦੀ ਲੋੜ ਹੈ ਸਾਨੂੰ ਚਕੰਨੇ ਰਹਿਣ ਦੀ ਲੋੜ ਹੈ ਇਹ ਨਾ ਹੋਣ ਕਿ ਜੇ ਲੱਡੂ ਮੁੱਕ ਗਏ ਯਾਰ ਨੇ ਟੁੱਟ ਗਏ ਭੈੜੀ ਆ ਰਹੀ ਲੱਡੂਆਂ ਦੀ ਵੋਟਾਂ ਤੱਕ ਸੀਮਤ ਨਾ ਰਹਿਣ ਇਹ ਲੋਕ ਇਹ ਕਾਨੂੰਨ ਵਾਪਸ ਦਵਾਉਣੇ ਹੈ ਤੇ MSP ਜਿਹੜਾ ਉਹ ਕਾਨੂੰਨ ਦੇ ਰੂਪ ਵਿੱਚ ਮਿਲੇ ਤੇ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਸਰਕਾਰ ਪੰਜਾਬ ਦੇ ਵਿੱਚ ਕਿਸਾਨ ਹਿਤੈਸ਼ੀ ਹੈ ਮਜ਼ਦੂਰ ਹਿਤੈਸ਼ੀ ਹੈ ਹਰ ਵਰਗ ਦੇ ਨਾਲ ਅਸੀਂ ਮਿਲ ਕੇ ਚੱਲਦੇ ਹਾਂ ਤੇ ਜਿਹੜੇ ਕਿਸਾਨ ਮੈਂ ਪਹਿਲਾਂ ਐਲਾਨ ਕਰ ਚੁੱਕਿਆ ਇਹਦੇ ਵਿੱਚ ਸੰਘਰਸ਼ ਦੇ ਵਿੱਚ ਸ਼ਹੀਦ ਹੋਏ ਹੈ ਇਹ ਕੋਈ ਮੈਂ ਅੱਜ ਨਹੀਂ ਕਹਿ ਰਿਹਾ ਮੈਂ ਪਹਿਲੇ ਦਿਨ ਤੋਂ ਕਹਿ ਰਿਹਾ ਅਤੇ ਅਸੀਂ ਦੇ ਵੀ ਰਹੇ ਨੌਕਰੀਆਂ ਅਸੀਂ ਸਾਰਿਆਂ ਨੂੰ ਉਹਨਾਂ ਨੂੰ ਇੱਕ ਪਰਿਵਾਰ ਨੂੰ ਨੌਕਰੀ ਦੇ ਰਹੇ ਦਵਾਂਗੇ ਅਤੇ ਨਾਲ ਨਾਲ ਇੱਕ ਮੈਮੋਰੀਅਲ ਇਸ ਸੰਘਰਸ਼ ਦੇ ਨਾਮ 'ਤੇ ਕਿਸਾਨ ਯੂਨੀਅਨ ਜਿਸ ਤਰ੍ਹਾਂ ਉਹਦਾ ਨਾਮ ਦੱਸਣਗੇ ਅਸੀਂ ਇੱਕ ਪੰਜਾਬ ਦੇ ਵਿੱਚ ਢੁੱਕਵੀਂ ਜਗ੍ਹਾ 'ਤੇ ਵੱਡਾ ਮੈਮੋਰੀਅਲ ਇਸ ਸੰਘਰਸ਼ 'ਤੇ ਕਿਉਂਕਿ ਲੋਕਾਂ ਦਾ ਸੰਘਰਸ਼ ਹੈ ਆਜ਼ਾਦੀ ਤੋਂ ਬਾਅਦ ਜੇ ਕੋਈ ਵੱਡਾ ਸੰਘਰਸ਼ ਚੱਲਿਆ ਤਾਂ ਇਹ ਹੈ ਜਿਹਨੇ ਪੰਜਾਬ ਹੀ ਨਹੀਂ ਪੂਰੇ ਦੇਸ਼ ਵਿੱਚ ਡੈਮੋਕ੍ਰੈਟਿਕ ਸਿਸਟਮ ਨੂੰ ਤਕੜਾ ਕੀਤਾ ਡਿਕਟੇਟਰਸ਼ਿਪ ਨੂੰ ਨੱਥ ਪਾਈ ਹੈ ਡਿਕਟੇਟਰਸ਼ਿਪ ਨੂੰ ਕਿਹਾ ਕਿ ਇੱਥੇ ਤੁਹਾਡੇ ਵਾਸਤੇ ਕੋਈ ਜਗ੍ਹਾ ਨਹੀਂ ਹੈ ਇਹ ਲੋਕਾਂ ਦਾ ਰਾਜ ਹੈ ਲੋਕਾਂ ਦੇ ਮੁਤਾਬਕ ਚੱਲੇਗਾ ਤੁਸੀਂ ਇੱਕ ਤਰਫਾ ਡਿਸੀਜਨ ਨਹੀਂ ਕਰ ਸਕਦੇ ਇਹ ਨਹੀਂ ਹੈ ਕਿ ਵੋਟਾਂ ਪਾਰਲੀਮੈਂਟ 'ਚ ਪਈਆਂ ਹੀ ਨਹੀਂ ਤੁਹਾਨੂੰ ਪੂਰੀਆਂ ਤੁਸੀਂ ਕਾਨੂੰਨ ਲਾਗੂ ਕਰਤਾ ਰਾਜ ਸਭਾ 'ਚ ਵੋਟਾਂ ਪਾਈਆਂ ਹੀ ਨਹੀਂ ਕਾਨੂੰਨ ਲਾਗੂ ਕਰਤਾ ਇਸ ਤਰ੍ਹਾਂ ਨਹੀਂ ਚੱਲਣਾ ਲੋਕਾਂ ਦਾ ਹੀ ਰਾਜ ਚੱਲਣਾ ਮੁੜ ਕੇ ਦੇਸ਼ ਦੇ ਵਿੱਚ ਇੱਕ ਡੈਮੋਕ੍ਰੈਟਿਕ ਸਿਸਟਮ ਸਹੀ ਤਰੀਕੇ ਨਾਲ ਚੱਲੇ ਲੋਕਤੰਤਰ ਸਹੀ ਤਰੀਕੇ ਨਾਲ ਚੱਲੇ ਉਹ ਹੋਇਆ ਇਸ ਲਈ ਮੈਂ ਪਹਿਲਾਂ ਐਲਾਨ ਕਰ ਚੁੱਕਿਆ ਇਹਦੇ ਵਿੱਚ ਸੰਘਰਸ਼ ਦੇ ਵਿੱਚ ਸ਼ਹੀਦ ਹੋਏ ਹੈ ਇਹ ਕੋਈ ਮੈਂ ਅੱਜ ਨਹੀਂ ਕਹਿ ਰਿਹਾ ਮੈਂ ਪਹਿਲੇ ਦਿਨ ਤੋਂ ਕਹਿ ਰਿਹਾ ਅਤੇ ਅਸੀਂ ਦੇ ਵੀ ਰਹੇ ਨੌਕਰੀਆਂ ਅਸੀਂ ਸਾਰਿਆਂ ਨੂੰ ਉਹਨਾਂ ਨੂੰ ਇੱਕ ਪਰਿਵਾਰ ਨੂੰ ਨੌਕਰੀ ਦੇ ਰਹੇ ਦਵਾਂਗੇ ਅਤੇ ਨਾਲ ਨਾਲ ਇੱਕ ਮੈਮੋਰੀਅਲ ਇਸ ਸੰਘਰਸ਼ ਦੇ ਨਾਮ 'ਤੇ ਕਿਸਾਨ ਯੂਨੀਅਨ ਜਿਸ ਤਰ੍ਹਾਂ ਉਹਦਾ ਨਾਮ ਦੱਸਣਗੇ ਅਸੀਂ ਇੱਕ ਪੰਜਾਬ ਦੇ ਵਿੱਚ ਢੁੱਕਵੀਂ ਜਗ੍ਹਾ 'ਤੇ ਵੱਡਾ ਮੈਮੋਰੀਅਲ ਇਸ ਸੰਘਰਸ਼ 'ਤੇ ਕਿਉਂਕਿ ਲੋਕਾਂ ਦਾ ਸੰਘਰਸ਼ ਹੈ ਆਜ਼ਾਦੀ ਤੋਂ ਬਾਅਦ ਜੇ ਕੋਈ ਵੱਡਾ ਸੰਘਰਸ਼ ਚੱਲਿਆ ਤਾਂ ਇਹ ਹੈ ਜਿਹਨੇ ਪੰਜਾਬ ਹੀ ਨਹੀਂ ਪੂਰੇ ਦੇਸ਼ ਵਿੱਚ ਡੈਮੋਕ੍ਰੈਟਿਕ ਸਿਸਟਮ ਨੂੰ ਤਕੜਾ ਕੀਤਾ ਡਿਕਟੇਟਰਸ਼ਿਪ ਨੂੰ ਨੱਥ ਪਾਈ ਹੈ ਡਿਕਟੇਟਰਸ਼ਿਪ ਨੂੰ ਕਿਹਾ ਕਿ ਇੱਥੇ ਤੁਹਾਡੇ ਵਾਸਤੇ ਕੋਈ ਜਗ੍ਹਾ ਨਹੀਂ ਹੈ ਇਹ ਲੋਕਾਂ ਦਾ ਰਾਜ ਹੈ ਲੋਕਾਂ ਦੇ ਮੁਤਾਬਕ ਚੱਲੇਗਾ ਤੁਸੀਂ ਇੱਕ ਤਰਫਾ ਡਿਸੀਜਨ ਨਹੀਂ ਕਰ ਸਕਦੇ ਇਹ ਨਹੀਂ ਹੈ ਕਿ ਵੋਟਾਂ ਪਾਰਲੀਮੈਂਟ 'ਚ ਪਈਆਂ ਹੀ ਨਹੀਂ ਤੁਹਾਨੂੰ ਪੂਰੀਆਂ ਤੁਸੀਂ ਕਾਨੂੰਨ ਲਾਗੂ ਕਰਤਾ ਰਾਜ ਸਭਾ 'ਚ ਵੋਟਾਂ ਪਾਈਆਂ ਹੀ ਨਹੀਂ ਕਾਨੂੰਨ ਲਾਗੂ ਕਰਤਾ ਇਸ ਤਰ੍ਹਾਂ ਨਹੀਂ ਚੱਲਣਾ ਲੋਕਾਂ ਦਾ ਹੀ ਰਾਜ ਚੱਲਣਾ ਮੁੜ ਕੇ ਦੇਸ਼ ਦੇ ਵਿੱਚ ਇੱਕ ਡੈਮੋਕ੍ਰੈਟਿਕ ਸਿਸਟਮ ਸਹੀ ਤਰੀਕੇ ਨਾਲ ਚੱਲੇ ਲੋਕਤੰਤਰ ਸਹੀ ਤਰੀਕੇ ਨਾਲ ਚੱਲੇ ਉਹ ਹੋਇਆ ਇਸ ਲਈ ਅਸੀਂ ਇਸ ਸੰਘਰਸ਼ ਦਾ ਇੱਕ ਮੈਮੋਰੀਅਲ ਪੰਜਾਬ ਦੇ ਵਿੱਚ ਬਣਾਵਾਂਗੇ ਔਰ ਵੱਡੇ ਪੱਧਰ ਦਾ ਬਣੇਗਾ ਪੰਜਾਬ ਸਰਕਾਰ ਵੱਲੋਂ
विधानसभा का स्पैशल सैशन बुला के ये कानूनों नूं रद्द किया गया है। इस तो उपर अकाली दल वालों 2013 यही कानून जिहड़े लेके आए सी साडी सरकार ने जिहड़े लोकां दी अज सरकार पंजाब दे विच उसने रद्द किया है इन्हां कानूनों नूं। 13 वाला कानून पंजाब दा भी असीं रद्द किया ते अमेंडमेंटां उह भी लै जिहड़ियां कितें खिलाफ सी सो असीं उह भी किया जो पंजाब सरकार वालों गलत किया गया सी। केंद्र दे भी कानून असीं रद्द करन वास्ते रेजुलेशन लिया के एक अपने आप नूं विधानसभा चों निर्देश जारी कराए हैं कि यह कानून पंजाब दे विच लागू ना होवे। पंजाब दा रवैया देख के सरकार दा रवैया देख के एकता देख के पर 3 दिन पहला तो अजे मेरी किसानों के नाल मीटिंग हुई तो उत्थे असीं पूरी एकता दिखाई है किसानों के नाल किसानों दीआं सारीआं मंगां मन्नीआं केंद्र नूं समझ आ गई कि पंजाब सरकार किसान मजदूर पंजाब एक तरफ खड़ा है इसलिए एक कानून रद्द किए गए हैं। मैं हुण अगे बेनती करना चाहुंदा है कि BSF दा जिहड़ा दायरा वधिया है यह भी वड्डी लड़ाई है जिहड़ी पंजाब दे लोकां नूं लड़नी पएगी ते आपां ने लड़नी है। यह दायरा वापस 5 किलोमीटर तक जावे इस वास्ते संघर्ष बिढ़ना है। असीं विधानसभा दे विच पास कर चुके हैं सारियां पार्टियां दा एक वफद बुला के उन्होंने बेनती करके डिस्कशन कर चुके हैं जो मता उन्होंने कहा सी विधानसभा बुला के पाया हूँ इस संघर्ष इस तू अगे बढ़ना है। इसलिए मैं किसान यूनियन भी खेत मजदूर भी पंजाब के लोगों बेनती करना कि इस संघर्ष वास्ते सानू तैयारी करनी पैनी है। नाल ही यह मैं बेनती करना मुख्यमंत्री जी नूं कि जिथे ये किया है उत्थे साडे जिहड़े 50 किलोमीटर वाला है प्रधानमंत्री मैं ये बेनती करना चाहना कि ये कानूनों नूं वापस ले लो जिहड़ा तुसीं नोटिफिकेशन कीता ये गलत है देश दे फैडरल सिस्टम दे खिलाफ है। थानू इस दा अधिकार नहीं है कि तुसीं पंजाब दे विच इस तरीके दे नाल इंटरफेयर करो। लॉ एंड ऑर्डर पंजाब दा अपना अधिकार है साडी पुलिस सक्षम है हर तरीके दे हर खतरे नूं झेलण लई और अगे भी झेलदी आई है इस करके ये भी खत्म होने चाहिए ये जरूरी है। और मैं किसान यूनियन नूं संयुक्त मोर्चे नूं एक बार फिर बधाई देना थोड़ा सारिआं दा बहुत धन्नवाद। सर सवाल है सर सीएम साहब ने 11 ते 14 किया जी तुसीं ओह गैलरीआं जिहड़ी दित्तीआं 14 की है उत्थे 11 की है 11 गैलरीआं है ओहदे च 7 दे विच फिल्माया गया है 4 दे विच दर्शाया गया सीएम अकाली दल दी स्टेटमेंट आई है कि असीं बीजेपी दे नाल नहीं जावांगे। कैप्टन अमरिंदर सिंह दी स्टेटमेंट आई है कि मैं हुण बीजेपी दे नाल 101% अलायंस करांगा ਇਹ ਇੱਕੋ ਥਾਲੀ ਦੇ ਚੱਟੇ ਵੱਟੇ ਆ ਸਾਰੇ ਦੱਸਦੇ ਨਾ ਪਹਿਲਾਂ ਵੀ ਇਕੱਠੇ ਸੀਗੇ ਅੱਜ ਵੀ ਇਕੱਠੇ ਆ ਤੇ ਅੱਗੇ ਨੂੰ ਵੀ ਇਹਨਾਂ ਨੇ ਇਕੱਠੇ ਰਹਿਣਾ ਨਹੀਂ ਇਹਨਾਂ ਦੇ ਕੈਪਟਨ ਪੰਜਾਬ ਨੂੰ ਲੁੱਟਣ ਵਿੱਚ ਸਾਰੇ ਇਕੱਠੇ ਹੋਣਾ ਇਹਨਾਂ ਦੇ ਇਕੱਠੇ ਹੋਣ ਸਾਡੇ ਕਾਂਗਰਸ ਨੂੰ ਕਿੰਨਾ ਨੁਕਸਾਨ ਹੋ ਜਾਊ ਸਾਨੂੰ ਤਾਂ ਫਾਇਦਾ ਹੋਣਾ ਨੁਕਸਾਨ ਤਾਂ ਕਿਉਂ ਸੀਐਮ ਸਾਹਿਬ ਕਿਸਾਨ ਖੁਦਕਸ਼ੀਆਂ ਕਰਕੇ ਗਏ ਆ ਜਾਂ ਕਿਸਾਨ ਸੰਘਰਸ਼ ਦੇ ਦੌਰਾਨ ਤੁਸੀਂ ਉਹਨਾਂ ਨੂੰ ਕਿਹਾ ਵੀ ਇੱਕ ਪਰਿਵਾਰ ਨੂੰ ਨੌਕਰੀ ਦੇਵਾਂਗੇ ਸੰਘਰਸ਼ ਤਕਰੀਬਨ 1 ਸਾਲ ਚੱਲਿਆ ਉਹ ਸਭ ਤੋਂ ਪਹਿਲਾਂ ਪੰਜਾਬ ਸਟਾਰਟ ਹੋਇਆ ਰੇਲਾਂ ਰੋਕੀਆਂ ਗਈਆਂ ਟਰੈਕ ਰੋਕੇ ਗਏ ਬਹੁਤ ਕੁਛ ਹੋਇਆ 1 ਸਾਲ ਤੱਕ ਪੰਜਾਬ ਦੇ ਵਿੱਚ ਕਾਰੋਬਾਰ ਇੱਕ ਚੀਜ਼ਾਂ ਅਲੱਗ ਅਲੱਗ ਠੱਪ ਰਹੀਆਂ ਬੰਦ ਰਹੀਆਂ ਔਰ ਉਹਦਾ ਤੁਸੀਂ ਕਿੰਨਾ ਕੁ ਆਕਲਨ ਕਰਦੇ ਕਿੰਨਾ ਕੁ ਪੰਜਾਬ ਨੂੰ ਤੁਹਾਨੂੰ